ਤੁਹਾਨੂੰ ਕਿੰਨਾ ਵੀ ਜ਼ਿਆਦਾ ਕਫ ਜਾਂ ਬਲਗਮ ਹੈ, ਫੇਫੜਿਆਂ ਵਿੱਚ ਬਲਗਮ ਜੰਮ ਗਈ ਹੈ। ਇਸ ਦੇ ਨਾਲ ਸਾਹ ਲੈਣ ਵਿੱਚ ਤਕਲੀਫ ਹੁੰਦੀ ਹੈ। ਥੋੜਾ ਜਿਹਾ ਚੱਲਦੇ ਹੀ ਸਾਹ ਚੜ ਜਾਂਦਾ ਹੈ। ਕੋਲੇਸਟ੍ਰੋਲ ਨਸਾਂ ਵਿੱਚ ਜੰਮ ਗਿਆ ਹੈ ਤੇ ਬਲੱਡ ਸਰਕੂਲੇਸ਼ਨ ਦੀ ਸਮੱਸਿਆ ਹੈ। ਇਸ ਲਈ ਇਹ ਨੁਸਖਾ ਇੱਕ ਵਾਰ ਜ਼ਰੂਰ ਲਓ। ਇਸ ਨੁਸਖੇ ਲਈ 1 ਚਮਚ ਸ਼ਹਿਦ, 2 ਕਲੀਆਂ ਕੱਚੀ ਲਸਣ, 2 ਇਲਾਇਚੀ ਤੇ 1 ਟੁਕੜਾ ਅਦਰਕ ਰਾਤ ਨੂੰ ਸ਼ਹਿਦ ਵਿੱਚ ਭਿਓ ਕੇ ਰੱਖ ਦਿਓ ਤੇ ਸਵੇਰੇ ਖਾਲੀ ਪੇਟ ਇਹਨਾਂ ਨੂੰ ਚਬਾ ਕੇ ਖਾ ਲਓ। ਤੁਹਾਡੇ ਸਰੀਰ ਦੀਆਂ ਸਭ ਸਮੱਸਿਆਵਾਂ ਦੂਰ ਹੋ ਜਾਣਗੀਆਂ। ਸਰੀਰ ਵਿੱਚ એનર્ਜੀ ਤੇ ਤਾਕਤ ਆ ਜਾਵੇਗੀ। ਇਹ ਬਹੁਤ ਹੀ ਜ਼ਿਆਦਾ ਅਸਰਦਾਰ ਹੈ। ਉਮੀਦ ਹੈ ਇਹ ਨੁਸਖਾ ਤੁਹਾਡੇ ਲਈ ਫਾਇਦੇਮੰਦ ਹੋਵੇਗਾ। ਵੀਡੀਓ ਦੇਖਣ ਲਈ ਧੰਨਵਾਦ।